डीजीपी चंडीगढ़ में सीधा चल जाना है, कैमरा ने लगाया अंदर चोर भी फड़के फड़ाते जोरा चोरी हुई कोई बेरवा नहीं होर किसी का नाम पा के होर किसी बीती देर शाम फिलाओ दे साबका कौंसलर दी धी ने जहर पी लई। लड़की नू अजेहा करन लई मजबूर करन वालियां दी गिरफ्तारी वास्ते अज थाना फिलाओ अगे धरना दे दिता गया। धरने दी आम आदमी पार्टी दे कौंसलरां ने अगवाई कीती। परिवारक मैंबर नीतू डावर ने दस्या कि कुछ समा पहला भी कुछ व्यक्तियां ने उना दे घर अगे गालां कढ़ियां सन अते कल फिर तो कुछ औरतां ने बेहद घटिया शब्दावली वरती। परेशान होके उना दी नाबालग लड़की ने जहरीली दवाई पी लई। उसनू तुरंत हस्पताल दाखिल करवाया गया। धरनाकारियां ने रोस प्रगटाया कि पुलिस ने कार्रवाई करन च देरी कीती, जिस करके उनानू मजबूरी विच दरियां विछियानियां पईयां अते थाने अगे धरना देना पिया। धरने दौरान मोहतबरा ने पुलिस अधिकारियां नाल गलबात कीती तां थाना मुखी ने अपना पक्ष पेश करदे होए कहा कि कल वोटां च ड्यूटी होण अते लड़की बयान देण योग ना होण कारण कार्रवाई नहीं हो सकी। उन्हां कहा कि अज बयान दर्ज होण उपरंत अगलेरी कार्रवाई कीती जा रही है। दूजे पासे धरनाकारियां अते परिवारक मैंबरां ने कहा कि मुलजमां दी गिरफ्तारी तक धरना जारी रहेगा। इस मौके नगर कौंसल पायस प्रधान शंकर संधु, यशपाल गिड्डा, कामरेड जरनैल ते होर कई आम आदमी पार्टी दे कौंसलर ते मोहल्ला वासी हाजर सन। कल पिछले महल्ले दी लड़ाई हुई, सानू ए लड़ाई बारे नहीं पता, जबकि मेरे हसबैंड इलेक्शन च बिजी सीगे, मेरा ऑपरेट होया, मैं घरों बाहर नहीं निकलदी, मैं घर ही सी। ये लड़ाई किस गल तो हुई ये भी नहीं पता सानू। जो भी किसी महल्ले च लड़ाई होंदी है हमेशा सानू ही गाला कढ़दे आ। कल ये होया भी महल्ले च लड़ाई हुई, सानू लड़ाई का नहीं पता, कोई इट्टां बट्टे मार रहे सी। ये बिटिया मेरी बालकोनी च खड़ी होकर देख रही, कहिंदी मम्मा बाहर बहुत लड़ाई हो रही है। मैं इहनू कहा कि तू बैठ जा अंदर आके, फैन दे बोली जांदे भी आपां नहीं बाहर निकलना। देख के उन्हां नू गाला कढ़न लग गया, कह रही कि साढ़े गैंगस्टर नाल संबंध आ, मैं तेरे पापा नु भी मरवा देना है, गोलियां चला देनियां। शहनाज़ अनु ने, शहनाज़ अनु, असि जेला कट के आईयां होईयां, सानू जेला तो नहीं कोई डर हैगा। कहंदे कि असि तेरे प्यो नु मरवा देना, कहंदे तू नीचे उतर फिर तैनू दस दे। अच्छा जी, ते फिर बच्ची ने क्यों दवाई क्यों खाधी है? बस चार दिन पहले भी इन्नियां गालां खाधियां, इन्नियां गालां कढ़दियां आ, थोड़े चार पांच महीने पहले दी गल है कि पता नहीं किस गल तो यह हो जाते हैं। साड़ी गड्डी भी तोड़ दी सी, वह भी कंप्लेन मैंने इतने दी हुई, मेरी बिटिया के सामने नंगा हो गया सी लाभ। ओके, मैंने इस गल तो कोई शर्म नहीं आती हैगी कि इन्हें यह हरकत की है। ठीक है, ਤੇ ਹੁਣ ਅੱਜ ਤੁਸੀਂ ਥਾਣਾ ਫਲੋਰ ਵਿਖੇ ਬਾਹਰ ਪਾਸੇ ਆ ਕੇ ਬੈਠੇ ਆ ਤਾਂ ਰਾਲਾ ਕੇ ਬੈਠੇ, ਕੀ ਸਾਰਾ ਮਾਮਲਾ ਹੈਗਾ, ਕੀ ਸੁਣਵਾਈ ਨਹੀਂ ਤੁਹਾਡੀ ਹੋ ਰਹੀ? ਹੁਣ ਬਿਆਨ ਲੈ ਕੇ ਆਏ, ਕੱਲ ਦੀ ਮੇਰੀ ਬੇਟੀ ਐਡਮਿਟ ਇੰਨੀ ਸੀਰੀਅਸ ਸੀਗੀ, ਹੁਣ ਬਿਆਨ ਲੈ ਕੇ ਆਏ ਆ। ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਤੋਂ ਮੈਂ ਇਹੀ ਮੰਗ ਕਰਦੀ ਹਾਂ ਕਿ ਇਹਨਾਂ ਨੂੰ ਨਥੇਲ ਪਾਈ ਜਾਵੇ, ਮੇਰੇ ਕੋਲ ਨਾ ਤਾਂ ਗਾਲਾਂ ਬਰਦਾਸ਼ਤ ਹੁੰਦੀਆਂ, ਨਾ ਹੀ ਇਹਨਾਂ ਦਾ ਟੋਰਚਰ ਬਰਦਾਸ਼ਤ ਹੁੰਦਾ, ਉੱਪਰ ਧਮਕੀਆਂ ਦਿੰਦੇ ਆ। SHO ਸਾਹਿਬ ਵੀ ਕਹਿੰਦੇ ਕਿ ਅਸੀਂ ਤੁਹਾਡੀ ਕੁੜੀ ਦਾ ਵੀ ਪਰਚਾ ਕੱਟ ਦੇਵਾਂਗੇ, ਫਿਰ ਕੀ ਕਰ ਲਉਂਗੇ ਤੁਸੀਂ, ਤੁਸੀਂ ਆਪਣਾ ਕੰਪਲੇਂਟ ਵਾਪਸ ਲੈ ਲਓ। ਅੱਛਾ, ਜਦੋਂ ਤੁਸੀਂ SHO ਸਾਹਿਬ ਨੂੰ ਫੋਨ ਕੀਤਾ ਤਾਂ ਉਹਨੇ ਤੁਹਾਨੂੰ ਇਹ ਕਿਹਾ ਮਰੋ? ਹਾਂਜੀ, ਵੀ ਤੁਹਾਡੀ ਲੜਕੀ ਦੇ ਵੀ ਕਰਾਂਗੇ? ਹਾਂਜੀ, ਕਹਿੰਦੇ ਤੁਹਾਡੀ ਬੇਟੀ ਤੇ ਵੀ ਪਰਚਾ ਹੋਊਗਾ, ਕਿਸ ਗੱਲ ਦਾ ਪਰਚਾ ਹੋਊਗਾ ਦੱਸੋ? ਬੱਚੇ ਨੇ ਡਿਪਰੈਸ਼ਨ 'ਚ ਆ ਕੇ ਕੁਛ ਕਰ ਲਿੱਤਾ ਤੇ ਇਹਦਾ ਨਹੀਂ ਗਾਲਾਂ ਸੁਣ ਸਕਦੇ ਬੱਚੇ, ਜਿਸ ਤਰ੍ਹਾਂ ਦਾ ਗੰਦ ਬੋਲਦੀਆਂ ਨਾ, ਮੈਂ ਕਹਿੰਦੀ ਕੋਈ ਨਹੀਂ ਸੁਣ ਸਕਦਾ ਜਿਸ ਤਰ੍ਹਾਂ ਦਾ ਬੋਲਦੀਆਂ, ਬੱਚੇ ਨੇ ਡਿਪਰੈਸ਼ਨ 'ਚ ਆ ਕੇ ਇੱਦਾਂ ਕਰ ਲਿੱਤਾ। ਹੁਣ ਤੁਸੀਂ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ? ਨਹੀਂ ਸੰਤੁਸ਼ਟ ਅਸੀਂ ਹੈਗੇ, ਹਜੇ ਤੱਕ ਉਹਨਾਂ ਨੂੰ ਕੱਲ੍ਹ ਦਾ ਅਰੈਸਟ ਨਹੀਂ ਕੀਤਾ ਕਿਸੇ ਨੇ ਵੀ, ਜਦਕਿ ਮੈਂ ਆਪਣੀ ਬੇਟੀ ਨੂੰ ਹੋਸਪਿਟਲ ਲੈ ਕੇ ਆਈ, ਹੋਸਪਿਟਲ ਆਉਣ ਤੋਂ ਬਾਅਦ ਵੀ ਉਹਨਾਂ ਨੇ ਮਹੱਲੇ 'ਚ ਸਾਨੂੰ ਫੋਨ ਕਰ ਕਰਕੇ ਦੱਸ ਰਹੇ, ਸਪੀਕਰਾਂ 'ਤੇ ਸੁਣਾਇਆ ਅਗਲਿਆਂ ਨੇ, ਇੰਨਾ ਬੋਲ ਰਹੇ, ਕਹਿੰਦੇ ਆਉਣ ਦੀ ਦੇਰ ਆ, ਹੋਸਪਿਟਲ ਤੋਂ ਗੱਡੀ ਦੇ ਵਿੱਚ ਇਹਨਾਂ ਨੂੰ ਕੁੱਟਾਂਗੇ ਫੜ ਕੇ। ਠੀਕ ਹੈ, ਜਿਹੜਾ ਇਹ ਧਾਰਨਾ ਲੱਗਾ ਹੈਗਾ ਇਹ ਕਦੋਂ ਤੱਕ ਤੁਹਾਡਾ ਲੱਗਾ ਰਹਿੰਦਾ? ਜਦੋਂ ਤੱਕ ਉਹਨਾਂ ਨੂੰ ਅਰੈਸਟ ਨਹੀਂ ਕਰਦੇ। ਠੀਕ ਹੈ, ਤੁਹਾਡੇ ਮਹੱਲੇ 'ਚ ਸ਼ਰੇਆਮ ਗੁੰਡਾਗਰਦੀ ਹੋ ਰਹੀ? ਹਾਂਜੀ ਹੋ ਰਹੀ ਆ, ਬਸ ਇਹ ਨਸ਼ੇ ਪੱਤੇ ਕਰਦੇ ਆ, ਜੇ ਅਸੀਂ ਰੋਕ ਗਏ, ਅਸੀਂ ਤਾਂ ਹੁਣ ਕਹਿਣਾ ਵੀ ਬੰਦ ਕਰ ਦਿਓ, ਤਾਂ ਤੁਹਾਨੂੰ ਵੀ ਤਾਂ ਪਤਾ ਹੀ ਆ ਕੀ ਹੋ ਰਿਹਾ। ਇਹ ਮਾਮਲਾ ਜੀ ਸ਼ਹਿਰ ਫਲੋਰ ਦੇ ਵਿੱਚ ਮਹੱਲਾ ਪੰਜ ਢੇਰਾ ਹੀ ਆ ਮਹੱਲਾ ਜੀ, ਪੰਜ ਢੇਰੇ ਵਿੱਚ ਕੁਛ ਜਿਹੜੇ ਗੁੰਡਾ ਅਨਸਰ ਆ, ਗੈਂਗਰ ਆ, ਉਹਨਾਂ ਨੇ ਜਿਹੜਾ ਇੱਕ ਜ਼ਿੰਮੇਵਾਰ ਬੰਦਾ ਸੀ ਸਾਡਾ, ਇਹ ਸਾਡੇ ਡਾਵਰ ਸਾਹਿਬ, ਉਹਨਾਂ ਦੇ ਘਰ 'ਤੇ ਆ ਕੇ ਜਿਹੜੇ ਧਮਕੀਆਂ ਦਿੱਤੀਆਂ ਉਹਨੂੰ ਮਾਰਨ ਦੀਆਂ, ਅਤੇ ਗੋਲੀਆਂ ਮਾਰ ਕੇ ਤੈਨੂੰ ਮਾਰ ਦੇਣਾ,
उहदे करके उहदी लड़की जिहड़ी नाबालिग आ ਉਹ ਡਿਪਰੈਸ਼ਨ ਦੇ ਵਿੱਚ ਆ ਕੇ ਉਹਨੇ ਕੋਈ ਜ਼ਹਿਰੀਲੀ ਦਵਾਈ ਖਾ ਲਈ ਉਹ ਜਿਹੜੀ ਉਹ ਦਾਖਲੇ ਆ ਅਤੇ ਪੁਲਿਸ ਨੂੰ ਕਹਿਣ ਦੇ ਬਾਵਜੂਦ ਵੀ ਫਰੋਡ ਦੇ ਐਸ ਐਚ ਓ ਨੂੰ ਕਹਿਣ ਦੇ ਬਾਵਜੂਦ ਵੀ ਉਹ ਉਲਟਾ ਇਹ ਗੱਲ ਕਹਿ ਰਿਹਾ ਵੀ ਤੁਹਾਡੇ ਪਰਿਵਾਰ 'ਤੇ ਪਰਚਾ ਕਰ ਦੇਣਾ ਉਹ ਗੁੰਡੇ ਜਿਹੜੇ ਧਮਕੀਆਂ ਦੇ ਰਿਹਾ ਗੋਲੀਆਂ ਮਾਰਨ ਦੀ ਆ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਜਿਹੜੇ ਜਿਨ੍ਹਾਂ ਦੇ ਮੰਨ ਲਓ ਜਿਹੜੀ ਲੜਕੀ ਵੀ ਦਾਖਲੇ ਆ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਵੀ ਤੁਹਾਡੇ 'ਤੇ ਪਰਚਾ ਜਿਹੜਾ ਉਲਟਾ ਕਰ ਦੇਣਾ ਇਸ ਕਰਕੇ ਜਿਹੜੇ ਉੱਥੇ ਮੁਹੱਲੇ ਦੇ ਲੋਕ ਆ ਸ਼ਹਿਰ ਦੇ ਲੋਕ ਆ ਅਮਨ ਪਸੰਦ ਲੋਕ ਆ ਉਹਨਾਂ ਨੇ ਥਾਣੇਦਾਰ ਨੂੰ ਕਿਹਾ ਵੀ ਇਸ ਗੱਲ ਠੀਕ ਨਹੀਂ ਇੱਥੇ ਆ ਕੇ ਦਰਿਆ ਤੇ ਇਸ ਕਰਕੇ ਬਹਿਣਾ ਪੈ ਗਿਆ ਵੀ ਉਹ ਜਿਹੜੀ ਕਾਰਵਾਈ ਨਹੀਂ ਸੀ ਕਰ ਰਹੇ ਰਾਤੀ ਮੌਕੇ ਤੇ ਪੁਲਿਸ ਪਹੁੰਚ ਗਈ ਸੀ ਕਿੰਨੀ ਦੇਰ ਬਾਅਦ ਪਹੁੰਚੀ ਸੀ ਕੋਈ ਪੁਲਿਸ ਨਹੀਂ ਉੱਥੇ ਪਹੁੰਚੀ ਮੌਕੇ ਤੇ ਜਿਹੜਾ ਉਲਟਾ ਹਜੇ ਤੱਕ ਬਿਆਨ ਨਹੀਂ ਲੈਣ ਗਈ ਪੁਲਿਸ ਇੱਥੇ ਲਗਭਗ ਹੁਣ 2 ਵੱਜ ਗਏ ਆ ਪੁਲਿਸ ਬਿਆਨ ਨਹੀਂ ਲੈਣ ਗਈ ਇਸ ਕਰਕੇ ਇਹ ਦਰਿਆ ਤੇ ਤਾਂ ਬੈਠਣਾ ਪਿਆ ਜੀ ਸਾਡੇ ਥਾਣੇ ਦੇ ਅਗਲੇ ਪਾਸੇ ਜਿਹੜਾ ਸਮੂਹ ਨਗਰ ਕੌਂਸਲਰ ਜਿਹੜੇ ਹੈਗੇ ਆ ਇੱਥੇ ਐਮਸੀ ਸਹਿਬਾਨ ਹੈਗੇ ਆ ਦੇਖੋ ਜੀ ਇਹ ਧਰਨਾ ਨਹੀਂ ਕਹਿ ਸਕਦੇ ਮੇਰੇ ਕੋਲ ਸਵੇਰੇ ਇਹਨਾਂ ਨਾਲ ਮੈਂ ਗੱਲ ਕੀਤੀ ਅਸੀਂ ਮੇਰੇ ਕੋਲ ਦਫ਼ਤਰ ਆਣ ਕੇ ਬੈਠੇ ਹੁਣ ਇਕੱਠੇ ਹੋਇਆ ਕਿ ਇਹਨਾਂ ਨੇ ਇਹਨਾਂ ਦਾ ਇਹੀ ਸੀਗਾ ਮੈਨੂੰ ਰੋਸ ਵੀ ਕ੍ਰਿਤਿਕਾ ਨਾਂ ਦੀ ਬੇਟੀ ਆਪਣੀ ਜਿਹੜੀ ਕ੍ਰਿਤਿਕਾ ਪੁੱਤਰੀ ਸੁੰਦਰ ਪਾਲ ਡਾਵਰ ਵਾਸੀ ਉੱਚੀ ਕੱਟੀ ਇਹਨੇ ਰਾਤੀ ਕੋਈ ਜ਼ਹਿਰੀਲੀ ਚੀਜ਼ ਖਾ ਲਈ ਸੀਗੀ ਅਤੇ ਉਹ ਸਾਨੂੰ ਸੂਚਨਾ ਮਿਲੀ ਸੀ ਅਸੀਂ ਇਲੈਕਸ਼ਨ ਦੇ ਵਿੱਚ ਸੀਗੇ ਉਸ ਵੇਲੇ ਤਾਂ ਫਿਰ ਵੀ ਜਿਹੜਾ ਡਿਊਟੀ ਅਫਸਰ ਸੀਗਾ ਕਾਵਰ ਸਿੰਘ ਏ ਸੀ ਅਰੋੜਾ ਹਸਪਤਾਲ ਤੋਂ ਆਈ ਸੀ ਚੇਟ ਉੱਥੇ ਗਿਆ ਅਤੇ ਉੱਥੇ ਇਹਨੇ ਡਾਕਟਰ ਸਾਹਿਬ ਤੋਂ ਰਾਏ ਲਈ ਵੀ ਇਹ ਕੁੜੀ ਜਿਹੜੀ ਕ੍ਰਿਤਿਕਾ ਬਿਆਨ ਦੇਣ ਦੇ ਕਾਬਲ ਹੈ ਜਾਂ ਨਹੀਂ ਉਹਨਾਂ ਨੇ ਬਿਆਨ ਦੇਣ ਦੇ ਕ੍ਰਿਤਿਕਾ ਨੂੰ ਅਨਫਿਟ ਦੱਸਿਆ ਅਤੇ ਉਸ ਟਾਈਮ 'ਤੇ ਬਿਆਨ ਰਾਤ ਨੂੰ ਨਹੀਂ ਲੈ ਸਕੇ ਅਤੇ ਅਸੀਂ ਡਾਕਟਰ ਲਿਖੀ ਰੋਲ ਨੰਬਰ ਵਿੱਚ ਅਤੇ ਅੱਜ ਅਸੀਂ ਮੋਰਨਿੰਗ ਜਿਹੜੇ ਆ ਡਿਊਟੀਆਂ ਤੋਂ ਆਣ ਕੇ ਇਹਦੇ ਬਿਆਨ ਲੈ ਲਏ ਆ ਉੱਥੇ ਜਾ ਰਹੇ ਆ ਉੱਥੇ ਪਹੁੰਚ ਗਿਆ ਮੇਰੇ ਏ ਐੱਸ ਸੀ ਡਿਊਟੀ ਅਫਸਰ ਅਤੇ ਬਿਆਨ ਦੇ ਮੁਤਾਬਕ ਜੋ ਮੇਰੀ ਹੋ ਗਈ ਉਸ ਦੇ ਨਾਲ ਅਸੀਂ ਪਰਚਾ ਦਰਜ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜਿਹਦੇ ਵਿੱਚ ਇਹ ਜਿਹੜੇ ਦੋਸ਼ੀ ਲਿਖਾਏ ਆ ਉਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇ ਸਰ ਇਹ ਜਿਹੜੇ ਮੋਹਤਵਾਰ ਬੰਦੇ ਹੈਗੇ ਬੈਠੇ ਤੁਹਾਡੇ ਕੋਲ ਬੈਠੇ ਇਹਨਾਂ ਨੂੰ ਥਾਣੇ ਦੇ ਅੱਗੇ ਧਰਨਾ ਦੀ ਦਰੀ ਪਛਾਉਣ ਦੀ ਕੀ ਲੋੜ ਪੈ ਗਈ ਇਹਨਾਂ ਦਾ ਇਹੀ ਰੋਸ ਸੀਗਾ ਵੀ ਇਹਨਾਂ ਨੇ ਜੀ ਡਿਲੇ ਹੋਈ ਆ ਇਹ ਸਾਡੇ ਅਜੇ ਤੱਕ ਉੱਥੇ ਕੋਈ ਮੁਲਾਜ਼ਮ ਨਹੀਂ ਪਹੁੰਚਾ ਸਕਿਆ ਜਦਕਿ ਸਾਰੇ ਜਿਹੜੇ ਸਾਡੇ ਮੁਲਾਜ਼ਮ ਸੀਗੇ ਉਹ ਡਿਊਟੀਆਂ 'ਤੇ ਸੀ ਕੁਛ ਹਾਈ ਕੋਰਟ ਮੈਟਰ 'ਚ ਚਲਾ ਗਿਆ ਹੈ ਅਤੇ ਉਹ ਸਾਰੇ ਮੈਂ ਆਪਣੇ ਡਿਊਟੀਆਂ ਤੋਂ ਹੁਣ ਜਿਹੜੇ ਫਾਰਗ ਹੋ ਕੇ ਆ ਗਏ ਸੀਗੇ ਅਤੇ ਉਹ ਫਿਰ ਵੀ ਅਸੀਂ ਮੈਂ ਜਲਦੀ ਇਹਨਾਂ ਦੇ ਬਿਆਨ ਲੈ ਲਿਆ ਅਤੇ ਇਹਨਾਂ ਦਾ ਇਹ ਰੋਸ ਸੀਗਾ ਵੀ ਇਹਨਾਂ ਨੇ ਜਿਹੜੀ ਰਾਤੀ ਹੀ ਕਾਰਵਾਈ ਕਰਨੀ ਚਾਹੀਦੀ ਸੀ ਪਰਚਾ ਦੇਣੀ ਚਾਹੀਦੀ ਜਦਕਿ ਡਾਕਟਰ ਸਾਹਿਬ ਨੇ ਕੁੜੀ ਨੂੰ ਅਨਫਿਟ ਦੱਸਿਆ ਸੀ ਰਾਤ ਨੂੰ ਉਸ ਟਾਈਮ 'ਤੇ ਇਹਨਾਂ ਦਾ ਪਰਚਾ ਦਰਜ ਨਹੀਂ ਕੀਤਾ ਜਾ ਸਕਦਾ ਸੀਗਾ ਅਤੇ ਹੁਣ ਫਿਟ ਦੱਸਿਆ ਅਤੇ ਹੁਣ ਪਰਚਾ ਦਰਜ ਕਰਕੇ ਜੋ ਆਪਣੇ ਹੈਗੇ ਕਾਰਵਾਈ ਕੀਤੀ ਜਾਂਦੀ ਹੈ ਕਾਨੂੰਨੀ ਕਾਰਵਾਈ ਜੋ ਵੀ ਦੋਸ਼ੀ ਲਿਖਾਏ ਜਾਂਦੇ ਵਿੱਚ ਉਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ